ਬੋਲਣ ਦਾ ਵਿਸ਼ਾ ਹੈ ਕਾਲਖਾਂ ਦੇ ਦੌਰ 'ਚ ਚਮਕਦੇ ਸੂਰਜ ਗੁਰੂ ਤੇਗ ਬਹਾਦਰ। ਦੋਸਤੋ, ਜਦ ਝੱਖੜ ਹਰ ਰੁੱਖ ਨੂੰ ਡੇਗਣ ਲਈ ਉਤਾਰੂ ਹੋ ਗਏ, ਜਦ ਹਵਾਵਾਂ ਹਰ ਦੀਵੇ ਨੂੰ ਬੁਝਾਉਣ ਲਈ ਮਜ਼ੋਰ ਹੋ ਗਈਆਂ ਹੋਣ, ਜਦ ਕਾਲਖਾਂ ਵਿਹੜਿਆਂ ਦੇ ਨਾਲ ਨਾਲ ਮਨਾਂ ਵਿੱਚ ਵੀ ਉਤਰ ਆਈਆਂ ਹੋਣ, ਜਦ ਜ਼ਿੰਦਗੀ ਦੇ ਲੱਗਦੀਆਂ ਸਾਰੀਆਂ ਸਰਗਮਾਂ ਬੇਸੁਰੀਆਂ ਹੋ ਗਈਆਂ ਹੋਣ, ਤਦ ਕੌਣ ਹੁੰਦਾ ਹੈ ਜੋ ਝੱਖੜ ਹਵਾਵਾਂ ਅਤੇ ਕਾਲਖਾਂ ਦੇ ਉਲਟ ਖੜਦਾ ਹੈ, ਸ਼ੂਕ ਦੇ ਤੂਫਾਨਾਂ ਨਾਲ ਲੜਦਾ ਹੈ ਅਤੇ ਆਪ ਜਾ ਕੇ ਆਪਣਾ ਆਪਾ ਕੁਰਬਾਨ ਕਰਦਾ ਹੈ। ਦੋਸਤੋ, ਉਹ ਕੋਈ ਮਰਜੀਵੜਾ ਹੁੰਦਾ ਹੈ ਜੋ ਵਕਤ ਦੀ ਨਬਜ਼ 'ਤੇ ਉਂਗਲ ਧਰਦਾ ਹੈ, ਦੀਨ ਦੁਖੀ ਦੀ ਬਾਹ ਫੜਦਾ ਹੈ ਅਤੇ ਉਹਨਾਂ ਦੇ ਜ਼ਖਮਾਂ 'ਤੇ ਹਮਦਰਦੀ ਦੇ ਫੇਹੇ ਧਰਦਾ ਹੈ। ਕਾਲਖਾਂ ਦੇ ਦੌਰ 'ਚ ਸੂਰਜ ਦੀ ਤਰ੍ਹਾਂ ਚੜ੍ਹਨ ਵਾਲੇ ਅਜਿਹੇ ਹੀ ਮਰਜੀਵੜੇ ਸਨ ਗੁਰੂ ਤੇਗ ਬਹਾਦਰ ਜੀ। ਇੱਕ ਪਾਸੇ ਉਹਨਾਂ ਨੇ ਮੁਗਲ ਹਾਕਮਾਂ ਦੇ ਜ਼ੁਲਮ ਦੀ ਹਨੇਰੀ ਨੂੰ ਠੱਲਣ ਲਈ ਆਪ ਜਾ ਕੇ ਆਪਣਾ ਸੀਸ ਕੁਰਬਾਨ ਕੀਤਾ ਅਤੇ ਸਮੁੱਚੇ ਹਿੰਦਰੀ ਚਾਦਰ ਵਾਲੇ, ਅਤੇ ਦੂਜੇ ਪਾਸੇ ਉਹਨਾਂ ਦਾ ਜੀਵਨ ਅਤੇ ਉਹਨਾਂ ਦੀ ਬਾਣੀ ਸਾਨੂੰ ਇੱਕ ਆਦਰਸ਼ਕ ਜੀਵਨ ਜਾਂਚ ਸਿਖਾਉਂਦੀ ਹੈ। ਉਹਨਾਂ ਨੇ ਇਨਸਾਨੀ ਕਦਰਾਂ ਕੀਮਤਾਂ ਦੀ ਉਹ ਜੋਤ ਜਗਾਈ ਜਿਸ ਨੂੰ ਜੇਕਰ ਅਸੀਂ ਆਪਣੇ ਸੀਨੇ ਅੰਦਰ ਪਾ ਲਈਏ ਤਾਂ ਸਮੁੱਚੀ ਲਕਾਈ ਦਾ ਕਲਿਆਣ ਹੋ ਸਕਦਾ ਹੈ। ਉਹਨਾਂ ਦੀ ਬਾਣੀ 'ਚ ਥਾਂ ਥਾਂ 'ਤੇ ਅਜਿਹੇ ਜ਼ਿਕਰ ਆਉਂਦੇ ਹਨ ਜਿਸ ਵਿੱਚੋਂ ਸਾਨੂੰ ਆਪਣੇ ਕਿਰਦਾਰ ਦੀ ਉਸਾਰੀ ਦੇ ਮੌਕੇ ਮਿਲਦੇ ਹਨ। ਉਹਨਾਂ ਨੇ ਕਿਹਾ, ਭੈ ਕਾਹੂ ਕਹੂ ਦੇਤ ਨਹੀਂ, ਨਾ ਹੀ ਭੈ ਮਾਨਤ ਆਨ, ਕਹੂ ਨਾਨਕ ਸੁਣ ਰੇ ਮਨਾ, ਗਿਆਨੀ ਤਹ ਵਖਾਨ, ਭਾਵ ਨਾ ਕਿਸੇ ਤੋਂ ਡਰੋ ਨਾ ਕਿਸੇ ਨੂੰ ਡਰਾਓ। ਇਹ ਗੱਲ ਉਹਨਾਂ ਨੇ ਸਿਰਫ ਕਹੀ ਨਹੀਂ ਕਰਕੇ ਵੀ ਦਿਖਾਈ ਹੈ। ਉਹ ਮੁਗਲ ਸਲਤਨਤ ਦੇ ਜ਼ੁਲਮ ਤੋਂ ਨਾ ਡਰੇ ਨਾ ਕਦੇ ਰੋਕੇ। ਉਹਨਾਂ ਦੇ ਹੀ ਸਾਹਮਣੇ ਉਹਨਾਂ ਦੇ ਸਾਥੀਆਂ ਨੂੰ ਇੱਕ ਇੱਕ ਕਰਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ, ਕਿਸੇ ਨੂੰ ਆਰਿਆਂ ਨਾਲ ਚੀਰਿਆ ਗਿਆ, ਕਿਸੇ ਨੂੰ ਉਬਲਦੀ ਦੇਗ 'ਚ ਸੁੱਟਿਆ ਗਿਆ। ਪਰ ਗੁਰੂ ਜੀ ਨਾ ਰੋਕੇ ਬਲਕਿ ਹੋਰ ਮਜ਼ਬੂਤ ਹੋਏ ਅਤੇ ਕਿਹਾ ਕਿ ਸਾਡੇ ਪੁਰਖਿਆਂ ਨੇ ਕਦੇ ਜਬਰੀ ਜਨੇਊ ਪਾਉਣ ਦਾ ਵਿਰੋਧ ਕੀਤਾ ਸੀ ਅਤੇ ਹੁਣ ਮੈਂ ਜਬਰੀ ਜਨੇਊ ਲੁਹਾਉਣ ਦਾ ਵਿਰੋਧ ਕਰਦਾ ਹਾਂ। ਉਸ ਵਕਤ ਵੀ ਮਜ਼ਲੂਮਾਂ ਦੇ ਨਾਲ ਸੀ ਅਤੇ ਅੱਜ ਵੀ ਮਜ਼ਲੂਮਾਂ ਦੇ ਨਾਲ ਹਾਂ। ਉਹਨਾਂ ਨੇ ਜਬਰ ਨੂੰ ਲਲਕਾਰਦੇ ਹੋਏ ਕਿਹਾ ਕਿ ਮੇਰਾ ਸੀਸ ਕੱਟ ਲਵੇਂਗਾ ਪਰ ਮੇਰੇ ਸਿਰ ਨੂੰ ਕਿਵੇਂ ਕੱਟੇਗਾ। ਜਦ ਕਸ਼ਮੀਰ ਦੇ ਪੰਡਤ ਉਹਨਾਂ ਕੋਲ ਆਪਣੇ ਆਪ ਨੂੰ ਬਚਾਉਣ ਲਈ ਫਰਿਆਦ ਲੈ ਕੇ ਆਏ ਤਾਂ ਉਸ ਵੇਲੇ ਉਹਨਾਂ ਦੀ ਦੂਰ ਅੰਦੇਸ਼ੀ, ਦਲੇਰੀ ਅਤੇ ਮਜ਼ਲੂਮਾਂ ਦੀ ਵਾਹ ਫੜਨ ਦੀ ਪ੍ਰਵਿਰਤੀ ਸਾਫ਼ ਝਲਕਦੀ ਸੀ। ਉਹਨਾਂ ਨੂੰ ਕਿਸੇ ਖਾਸ ਜਾਤ ਮਜ਼ਹਬ ਲਈ ਕੁਰਬਾਨੀ ਨਹੀਂ ਦਿੱਤੀ ਬਲਕਿ ਕੂੜ ਕਪਟ ਨਾਲ ਹੋ ਰਹੀ ਲੜਾਈ 'ਚ ਹੱਕ ਸੱਚ ਦਾ ਸਾਥ ਦਿੱਤਾ। ਇਸ ਲਈ ਉਹਨਾਂ ਦੇ ਇੱਕ ਸਮਕਾਲੀ ਭੱਟ ਨੇ ਕਿਹਾ, ਜਿਨ੍ਹਾਂ ਦੀ ਪਕੜੀਏ ਸਿਰ ਦੀਜੀਏ ਬਾਂਹ ਨਾ ਛੋੜੀਏ, ਗੁਰੂ ਤੇਗ ਬਹਾਦਰ ਬੋਲਿਆ, ਪਰ ਪਈਏ ਧਰਮ ਨਾ ਛੋੜੀਏ। ਇਉਂ ਜਿੱਥੇ ਗੁਰੂ ਜੀ ਨਿੱਜੀ ਜੀਵਨ ਸਾਡੇ ਲਈ ਇੱਕ ਆਦਰਸ਼ ਹੈ, ਉੱਥੇ ਉਹਨਾਂ ਦੀ ਬਾਣੀ ਸਾਨੂੰ ਇਨਸਾਨੀ ਕਦਰਾਂ ਕੀਮਤਾਂ ਅਤੇ ਸਾਡੇ ਕਿਰਦਾਰ ਦੀ ਉਸਾਰੀ 'ਚ ਰਾਹ ਦਸੇਰਾ ਹੈ। ਆਓ ਉਹਨਾਂ ਦੇ ਦੁਆਰਾ ਦਰਸਾਏ ਮਨਾਵੀ ਮੁੱਲਾਂ ਨੂੰ ਅਪਣਾਏ ਸੀਸ ਦੇ ਸਿਰਕ ਦਾ ਰਿਸ਼ਤਾ ਸਮਝਦੇ ਹੋਏ ਆਪਣੇ ਸਿਰਾਂ ਨੂੰ ਦਰੁਸਤ ਕਰੀਏ, ਕਿਉਂਕਿ ਦੂਰ ਅੰਦੇਸੀ ਨਾਲ ਭਰੇ ਹੋਏ ਸਿਰ ਨੂੰ ਇਤਿਹਾਸ ਸਿੱਧਦੇ ਨੇ ਅਤੇ ਉਹਨਾਂ ਅੱਗੇ ਹੀ ਸਾਡਾ ਸਿਰ ਝੁਕਦਾ ਹੈ। ਕਿਸੇ ਸ਼ਾਇਰ ਦੇ ਸ਼ਬਦਾਂ 'ਚ, ਖੇਡ ਸੀਸ ਦੀ ਸੀਸ ਨਾਲ ਲੜੀ ਜਾਵੇ, ਹਰ ਕਿਸੇ ਦੇ ਬਸ ਨਹੀਂ ਲੋਕੋ, ਜਦੋਂ ਬਾਜੀ ਸਿਰਾਂ ਦੀ ਲਗਾਈ ਜਾਵੇ ਫਿਰ ਉਹ ਸੱਖਣੇ ਜਾਂਦੇ ਨਸ ਲੋਕੋ, ਸੀਸ ਦੇ ਕੇ ਹੀ ਲੋਕ ਸਿਰ ਤਾਜ ਬਣਦੇ, ਲੋਕ ਕਰਦੇ ਆਸ਼ਾ ਸ਼ਲੋਕੋ, ਤਾਂ ਹੀ ਦੁਨੀਆਂ ਜੁਗਾਂ ਜਗੰਤਰਾਂ ਤੋਂ ਸੀਸ ਵਾਲਿਆਂ ਦਾ ਗਾਉਂਦੀ ਚੱਸ ਲੋਕੋ, ਸੀਸ ਵਾਲਿਆਂ ਦਾ ਗਾਉਂਦੀ ਚੱਸ ਲੋਕੋ। ਧੰਨਵਾਦ।